फेसबुक लाइव के सारे दर्शकों को मेरे वालों प्यार भरी सत श्रीकाल। दोस्तों जिमें कि असी सारे जानते हैं देख रहे हैं अजक माहौल अजक दुनिया के एक मेजर चीज़ एक मेजर टॉपिक जोड़ा सा लाइफ का इस वेले बनया हुआ सिर्फ और सिवर सिर्फ कोरोना वायरस कोविड 19 जिन्हों आप कहने उ एक मेजर पार्ट साड़ी लाइफ के अज की डेट के मैं जरा कंप्यू थोड़ा जहा कंप्यूटर सैट कर ला जिनी देर न होर लोग नाल जुड़ते हैं। सो तो अज हर बंदा अपने अपने घर बैठा है हर बंदा अपने घरों काम करने की कोशिश कर रहा या जो घरों काम नहीं भी कर पा रहा तो भी वो कोल होर कोई ऑप्शन नहीं है। सो ये सिर्फ पंजाब या इंडिया या किसी एक पर्टिकुलर कंट्री का माहौल नहीं है अज सारा वर्ल्ड ही इस तरीके दे नाल फंक्शन कर रहा। किसी भी कंट्री मैं रीसेंटली पढ़ रहा सी अगे मैनू लगता सीगा कि वर्ल्ड दे विच 196 कंट्रियां ने बट मैं रीसेंटली कोविड का ग्राफ देख रहा सीगा तो उहदे विच 200 कंट्रियां नू ऑलरेडी कोविड दे एक्टिव पेशेंट्स मिले है जिते कितने एक है कितने 10 है और USA वर्गी कंट्रीज तो ये नंबर 7 लाख तो उत्ते टप चुका है। सो साड़ी सारियां दी लाइफ जिस तरीके नाल चल रही सीगी वो एक बहुत वड्डे स्पीड ब्रेकर वांगर जाके रुकी है और हजे भी कदों तक चीज़ा और किस तरह ये चीज़ा नॉर्मल होनगियां जे सही पुछो तो रीसेंट फ्यूचर दे विच इहदा जवाब किसी दे कोल नहीं हैगा। बहुत सारे लोगों ने अपने वालों अपने तरीके दे नाल दसना शुरू करता जी कि महीने तक ठीक हो जूगा 2 महीने तक ठीक हो जूगा। जे मैं अपनी इंडस्ट्री की गल कर लाँ तो कितने मई इनटेक दियां गल्लां हो रही हैं कितने सितंबर इनटेक दियां गल्लां हो रही हैं कोई कंट्री ये कह रही है आस्ट्रेलिया वर्गी कंट्री कि अगले 6-8 महीने तक शायद वो अपने बॉर्डरस नहीं खोलणगे। कैनेडा दे विचों जस्टिन ट्रूडो की स्टेटमेंट सी कि जदों तक यदि वैक्सीन नहीं मिल जाती उदों तक लाइफ नॉर्मल नहीं होएगी। सो बहुत सारिया चीज़ा रेगूलर बेसिस दे उत्ते देखने सुनने क्योंकि हर बंदा घर बैठा है और न्यूज़ एक इदा की चीज़ है जी तुहानू दुनिया बारे दसदी है। बहुत सारिया जे व्हाट्सएप न्यूज़ की आप ना गल करिए तो राइट इनफॉर्मेशन लोगों तक पहुँच रही है। सो किस तरीके दे नाल किस तरह साड़ी लाइफ होएगी ये तो जिद्दन खुलूगा उस दिन पता लगेगा कि हाँ जी आप कितने बैठे हैं। एक बड़े किसी बंदे नाल गल हो रही सी कल तो वो कहता कहता यार जेल जदों कोई जाता ना जेल तो जे जदों जेल जाता तो उदों उन्हों जेल के बारे पता नहीं लगता। जेल का पता उन्हों उदों लगता जदों जेल चो बाहर आता है। जेल के अंदर तो रोटी भी मिल जाती है तो सुखना हर बंदे दे 2-4 अंदर मित्र सज्जन भी मिल जाते हैं तो किसी ना किसी तरीके उत्थे बड़ा वधिया बंदे का टाइम पास हो जाता। उन्होंने रियलाइज़ नहीं होंदा क्योंकि हौली हौली तुसीं एडिक्टेड हो जाने हो हौली हौली यूज टू हो जाने हो। जिवें कि आपां पढ़िया भी है कि 21 दिन लगातार कोई काम कर लीए तो उहदी हैबिट बन जाती वो एक आदत बन जाती तुहाडी तो सानू तो सुख नाल 21 दिन तो ज़्यादा हो गए सारयां नूं अपने अपने घरां च बैठा। इंटरनेशनल वीज़ाज़ की जे एक बारी गल कर लीए देखो अज की डेट के किसी तरह की कोई भी कलैरिटी तुसी कहो कि तुहानू कोई दे सकता है या फूल प्रूफ आंसर इस चीज़ का दे सकता वो सरासर गलत है चाहे मैं वहाँ चाहे कोई भी होर है। इस चीज़ का किसी को जवाब नहीं है कि किस दिन तो दोबारा ये सारिया चीज़ा शुरू हो गई किस दिन तो किसी कंट्री ले स्टूडेंट अपनी इतों की फ्लाइट फड़ के उत्थे जाके पढ़ाई शुरू कर सकूगा। बहुत सारे कॉलेजेस ने बहुत सारिया यूनिवर्सिटीज़ ने ऑनलाइन प्लेटफॉर्म्स ते आ गए कि स्टूडेंट जो पढ़ना चाहता तो ऑनलाइन अपनी पढ़ाई कर सकता उदे विच कुछ चेंजेस भी किए जिमें कैनेडा ने पोस्ट स्टडी वर्क वीज़ा दे विच अगे की हुंदा सीगा कि जे तुसी ऑनलाइन पढ़ते हो तो PGWP जिन्हों कहने उहदे लई एलिजिबल नहीं सी तुसी हुंदे हुण अज दी डेट दे विच उन्होंने करता कि जे तुसी एक समेस्टर या 2 समेस्टर भी ला लैंदे हो इट विल काउंट टूवर्ड्स योर एजुकेशन फॉर PGWP।
ਆਸਟ੍ਰੇਲੀਆ ਦੀਆਂ ਵੀ ਬਹੁਤ ਸਾਰੀਆਂ ਯੂਨੀਵਰਸਿਟੀਜ਼ ਨੇ ਔਨਲਾਈਨ ਕਰਤਾ ਕਿ ਜੇ ਸਟੂਡੈਂਟਸ ਪੜ੍ਹਨਾ ਚਾਹੁੰਦੇ ਨੇ ਉਹ ਔਨਲਾਈਨ ਪੜ੍ਹਾਈ ਕਰ ਲੈਣ। ਬਟ ਇੱਕ ਸਵਾਲ ਮੈਂ ਪੁੱਛਣਾ ਚਾਹੂੰਗਾ, ਸਪੈਸ਼ਲੀ ਪੰਜਾਬ ਦੇ ਵਿੱਚ ਰਹਿੰਦੇ ਹੋਏ ਜਿਹੜੇ ਸਟੂਡੈਂਟਸ ਇੱਥੋਂ ਜਾਂਦੇ ਸੀ, ਇਹਨਾਂ 'ਚੋਂ ਕਿੰਨੇ ਕੁ ਸਟੂਡੈਂਟ ਦੀ ਇਹ ਇੱਛਾ ਸੀਗੀ ਕਿ ਉਹ ਔਨਲਾਈਨ ਪੜ੍ਹ ਲੈਣ ਜਾਂ ਚੰਗੀ ਐਜੂਕੇਸ਼ਨ ਲਈ ਬਾਹਰ ਜਾ ਰਹੇ ਨੇ? ਬਹੁਤ ਸਾਰੇ ਸਟੂਡੈਂਟਸ ਤਾਂ ਇਸ ਕਰਕੇ ਉਹ ਪੜ੍ਹਾਈ ਕਰਨ ਜਾ ਰਹੇ ਸੀ ਕਿਉਂਕਿ ਇਸ ਪੜ੍ਹਾਈ ਦੇ ਵੀਜ਼ੇ ਦੇ ਤਹਿਤ ਉਹਨਾਂ ਨੂੰ ਆਸਟ੍ਰੇਲੀਆ ਅਤੇ ਕੈਨੇਡਾ ਜਾ ਕੇ ਰਹਿਣ ਦਾ ਕੰਮ ਕਰਨ ਦਾ ਔਰ ਅੱਗੋਂ ਦੀ ਆਪਣਾ ਫਿਊਚਰ ਬਣਾਉਣ ਦਾ ਜਿਹੜਾ ਮੌਕਾ ਨਾ ਉਹ ਮਿਲ ਰਿਹਾ ਸੀਗਾ। ਸੋ ਇਨਟੇਕਸ ਦੀ ਜੇ ਗੱਲ ਕਰ ਲਾਂ, ਆਲ ਦੀ ਯੂਨੀਵਰਸਿਟੀਜ਼ ਸਾਰੀ ਦੁਨੀਆ 'ਚ ਚਾਹੇ ਕਿਸੇ ਵੀ ਕੰਟਰੀ ਦੀ ਗੱਲ ਕਰ ਲਈਏ, ਆਪਣਾ ਮਈ ਇਨਟੇਕ, ਆਪਣਾ ਜੂਨ ਇਨਟੇਕ, ਜੁਲਾਈ ਇਨਟੇਕ ਆਟੋਮੈਟਿਕਲੀ ਸਾਰਾ ਸ਼ਿਫਟ ਕਰਤਾ। ਆਫਰ ਲੈਟਰਸ ਅਸੀਂ ਵੀ ਘਰ ਬਹਿ ਕੇ ਅਪਲਾਈ ਕਰ ਰਹੇ ਹਾਂ, ਬਹੁਤ ਸਾਰੇ ਸਟੂਡੈਂਟਸ ਦੀਆਂ ਆਫਰ ਲੈਟਰਸ ਆਈਆਂ ਵੀ ਨੇ। ਬਹੁਤ ਸਾਰੇ ਸਟੂਡੈਂਟਸ ਨੇ ਪੁੱਛਿਆ ਵੀ ਕਿ ਕੀ ਅਸੀਂ ਫੀਸ ਟ੍ਰਾਂਸਫਰ ਕਰ ਦਈਏ। ਦੇਖੋ, ਬੜੀ ਇਸ ਵੇਲੇ ਜਿਹੜੀ ਜੈਨੂਅਨ ਸਲਾਹ ਤੁਹਾਡੇ ਸਾਰਿਆਂ ਲਈ ਇਹ ਹੈ, ਕੋਈ ਵੀ ਸਟੂਡੈਂਟ ਜਿਹੜਾ ਬਾਹਰ ਜਾ ਕੇ ਪੜ੍ਹਾਈ ਕਰਨਾ ਚਾਹੁੰਦਾ, ਇੱਕ ਸਟੈਪ ਲੈ ਲਓ। ਇੱਕ ਸਟੈਪ ਲੈ ਕੇ ਉਸ ਤੋਂ ਬਾਅਦ ਰੁਕਣਾ ਹੀ ਸਮਝਦਾਰੀ ਆ। ਉਹ ਇੱਕ ਸਟੈਪ ਕੀ ਹੈ ਕਿ ਜੇ ਆਫਰ ਲੈਟਰ ਕਿਤੋਂ ਮਿਲਦੀ ਹੈ, ਆਫਰ ਲੈਟਰ ਅਪਲਾਈ ਕਰਕੇ ਆਫਰ ਲੈਟਰ ਲੈ ਕੇ ਰੱਖ ਲਓ। ਉਸ ਆਫਰ ਲੈਟਰ ਦੇ ਅਗੇਂਸਟ ਕੱਲ੍ਹ ਨੂੰ ਜੇ ਉਹ ਐਕਸਟੈਂਡ ਵੀ ਕਰਾਉਣੀ ਪੈਂਦੀ ਹੈ, ਅਗਲੇ ਇਨਟੇਕ ਲਈ ਵੀ ਉਹ ਭੇਜਣੀ ਪੈਂਦੀ ਹੈ, ਉਹ ਆਫਰ ਲੈਟਰ ਤੁਹਾਡੀ ਡੈਫਰ ਹੋ ਜਾਏਗੀ। ਬਟ ਅਲਟੀਮੇਟਲੀ ਅੱਜ ਦੀ ਡੇਟ ਦੇ ਵਿੱਚ ਜਦੋਂ ਅੰਬੈਸੀਆਂ ਕੰਮ ਨਹੀਂ ਕਰ ਰਹੀਆਂ, ਬਹੁਤ ਸਾਰੀਆਂ ਯੂਨੀਵਰਸਿਟੀਜ਼ ਨੇ ਵੀ ਆਲਰੇਡੀ ਆਪਣੇ ਇਨਟੇਕਸ ਡੈਫਰ ਕਰ ਦਿੱਤੇ, ਬਹੁਤ ਸਾਰੇ ਸਟੂਡੈਂਟਸ ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਆ ਔਰ ਹਜੇ ਵੀ ਇੰਡੀਆ ਦੇ ਵਿੱਚ ਨੇ, ਟਰੈਵਲ ਨਹੀਂ ਕਰ ਸਕਦੇ ਕਿਉਂਕਿ ਇੰਡੀਆ ਤੋਂ ਫਲਾਈਟਸ ਨਹੀਂ ਹੈਗੀਆਂ। ਸੋ ਹੌਲੀ ਹੌਲੀ ਇਹਨਾਂ ਸਾਰੀਆਂ ਚੀਜ਼ਾਂ ਦੀ ਜਿਸ ਤਰ੍ਹਾਂ ਜਿੱਦਾਂ ਜਿੱਦਾਂ ਕਰੋਨਾ ਦਾ ਜਿਹੜਾ ਇਫੈਕਟ ਹੈ, ਇੰਪੈਕਟ ਹੈ ਜਾਂ ਜਿਹੜੀ ਸਪਰੈਡ ਹੈ ਉਹ ਰੁਕੂਗੀ ਘਟੂਗੀ, ਉਸ ਹਿਸਾਬ ਦੇ ਨਾਲ ਇਹ ਸਾਰੀਆਂ ਚੀਜ਼ਾਂ ਕਲੀਅਰ ਹੋਣੀਆਂ। ਮੈਂ ਅੱਗੇ ਵੀ ਇੱਕ ਦਿਨ ਗੱਲ ਕਰ ਰਿਹਾ ਸੀਗਾ ਕਿ ਅਲਟੀਮੇਟਲੀ ਹੋ ਸਕਦਾ ਕਿ ਸਾਨੂੰ ਸਾਰਿਆਂ ਨੂੰ ਆਪਣਾ ਲਾਈਫ ਸਟਾਈਲ, ਸਾਨੂੰ ਸਾਰਿਆਂ ਨੂੰ ਆਪਣੇ ਤੌਰ ਤਰੀਕੇ, ਚਾਹੇ ਉਹ ਪਰਸਨਲ ਲਾਈਫਸ ਦੇ ਵਿੱਚ ਨੇ, ਚਾਹੇ ਉਹ ਪ੍ਰੋਫੈਸ਼ਨਲ ਨੇ, ਚਾਹੇ ਉਹ ਸਟੂਡੈਂਟ ਵੀਜ਼ਾ ਦੇ ਨਾਲ ਰਿਲੇਟਡ ਇੰਡਸਟਰੀਜ਼ ਨੇ ਜਾਂ ਕਿਸੇ ਮੈਨੂਫੈਕਚਰਿੰਗ, ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਣਗੀਆਂ ਔਰ ਉਹ ਚੇਂਜਸ ਲਿਆਉਣੇ ਪੈਣਗੇ। ਜਿਵੇਂ ਕਿ ਕੈਨੇਡਾ ਨੇ ਰੀਸੈਂਟਲੀ ਕਿਹਾ ਸੀਗਾ ਕਿ ਜਿਹਦਾ 18 ਮਾਰਚ ਤੱਕ ਵੀਜ਼ਾ ਲੱਗਾ ਉਹ ਆ ਸਕਦਾ ਕੈਨੇਡਾ 'ਚ, ਆ ਕੇ ਕੁਆਰੰਟਾਈਨ ਰਹੇਗਾ 15 ਦਿਨ ਲਈ, ਮੈਂਡੇਟਰੀ ਆਈਸੋਲੇਸ਼ਨ 'ਚ ਰਹੇਗਾ। ਚਲੋ, ਇੰਡੀਆ 'ਚ ਤਾਂ ਫਲਾਈਟਾਂ ਹੀ ਨਹੀਂ ਚੱਲ ਰਹੀਆਂ ਕਿਉਂਕਿ ਇੰਟਰਨੈਸ਼ਨਲ ਫਲਾਈਟਾਂ ਨਹੀਂ ਹੈਗੀਆਂ, ਸੋ ਇਰਰਿਸਪੈਕਟਿਵ ਕਿ ਤੁਹਾਡਾ ਵੀਜ਼ਾ ਲੱਗਾ ਹੈ, ਤੁਹਾਡਾ ਵੀਜ਼ਾ ਨਹੀਂ ਲੱਗਾ, 18 ਮਾਰਚ ਨੂੰ ਲੱਗਾ, ਉਸ ਤੋਂ ਪਹਿਲਾਂ ਲੱਗਾ, ਬਾਅਦ 'ਚ ਲੱਗਾ, ਯੂ ਕੈਨੋਟ ਟਰੈਵਲ। ਇਨਫੈਕਟ ਮੈਂ ਪੜ੍ਹ ਰਿਹਾ ਸੀਗਾ ਕੱਲ੍ਹ ਸ਼ਾਇਦ ਇੱਕ ਚਾਰਟਰਡ ਫਲਾਈਟ ਅੰਮ੍ਰਿਤਸਰ ਤੋਂ ਕੈਨੇਡਾ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੇ ਕੈਨੇਡੀਅਨ ਸਿਟੀਜ਼ਨਸ ਨੂੰ ਇੱਥੋਂ ਦੀ ਲੈ ਕੇ ਗਏ ਆ, ਨੋਟ ਈਵਨ ਪਰਮਾਨੈਂਟ ਰੈਜੀਡੈਂਟਸ, ਕਿਉਂਕਿ ਉਹਨਾਂ ਦੀ ਗਵਰਨਮੈਂਟ ਨੇ ਕਿਹਾ ਜਿਹੜੇ ਪਰਮਾਨੈਂਟ ਰੈਜੀਡੈਂਟਸ ਨੇ ਉਹ ਵੀ ਜਿਹੜੀ ਜਿਹੜੀ ਕੰਟਰੀ 'ਚ ਹੈਗੇ ਆ ਉਸ ਕੰਟਰੀ 'ਚ ਰਹਿਣ, ਉੱਥੇ ਰਹਿ ਕੇ ਆਪਣਾ ਖਿਆਲ ਰੱਖਣ ਰਾਦਰ ਦੈਨ ਟਰੈਵਲਿੰਗ। ਰੀਸੈਂਟਲੀ ਆਸਟ੍ਰੇਲੀਆ ਨੇ 3 ਫਲਾਈਟਾਂ ਚਾਰਟਰਡ ਫਲਾਈਟਾਂ 'ਚ ਆਪਣੇ ਸਿਟੀਜ਼ਨਸ ਅਤੇ ਪਰਮਾਨੈਂਟ ਰੈਜੀਡੈਂਟਸ ਲੈ ਕੇ ਗਏ। ਇਸੇ ਤਰ੍ਹਾਂ ਹੀ ਇੰਡੀਆ ਨੇ ਵੀ ਹੋਰ ਦੇਸ਼ਾਂ ਤੋਂ ਆਪਣੇ ਜਿੱਥੇ ਜਿੱਥੇ ਸਿਟੀਜ਼ਨਸ ਫਸੇ ਹੋਏ ਸੀਗੇ ਉਹਨਾਂ ਸਾਰਿਆਂ ਨੂੰ ਲੈ ਕੇ ਆਉਂਦਾ। ਸੋ ਚੇਂਜਸ ਕੀ ਹੋ ਸਕਦੇ ਨੇ, ਕਿਹੜੀ ਕਿਹੜੀ ਚੀਜ਼ ਹੈ, ਇਹ ਸਭ ਚੀਜ਼ਾਂ ਹਜੇ ਤੱਕ ਸਿਰਫ ਇਟ ਇਜ਼ ਜਸਟ ਕਿ ਮੇਰੀ ਸੋਚ ਇਹ ਹੈ, ਮੈਨੂੰ ਕੀ ਲੱਗਦਾ ਜਾਂ ਕਿਸੇ ਹੋਰ ਨੂੰ ਕੀ ਲੱਗਦਾ। ਫੈਕਟਸ ਟਰੂਥ ਹੋਣਾ ਕੀ ਹੈ ਇਹ ਕਿਸੇ ਨੂੰ ਨਹੀਂ ਪਤਾ, ਇਹ ਫਿਊਚਰ ਦੇ ਵਿੱਚ ਜਾ ਕੇ ਪਤਾ ਲੱਗੂਗਾ। ਜਿਵੇਂ ਮੈਡੀਕਲ ਦੇ ਵਿੱਚ ਇੱਕ ਚੀਜ਼ ਐਡ ਔਨ ਹੋ ਸਕਦੀ ਹੈ ਕਿ COVID-19 ਦਾ ਟੈਸਟ ਜਾਂ ਉਹਦੀ ਵੀ ਮੈਡੀਕਲ ਰਿਪੋਰਟ ਨਾਲ ਲੈ ਕੇ ਤੁਹਾਡਾ ਵੀਜ਼ੇ ਤੋਂ ਪਹਿਲਾਂ, ਜਾਂ ਆਪਾਂ TB ਦਾ ਚੈੱਕ ਹੁੰਦਾ ਜਾਂ ਹੋਰ ਕਮਿਊਨੀਕੇਬਲ ਡਿਜ਼ੀਜ਼ ਦੇ ਬਾਰੇ ਹੀ ਮੈਡੀਕਲ ਦੇ ਵਿੱਚ ਚੈੱਕ ਹੁੰਦਾ ਨਾ। ਸੋ ਇਸ ਤੋਂ ਵੱਡਾ ਜਾਂ ਇਸ ਤੋਂ ਜ਼ਿਆਦਾ ਕਮਿਊਨੀਕੇਬਲ ਡਿਜ਼ੀਜ਼ ਮੈਂ ਆਪਣੀ ਲਾਈਫ ਟਾਈਮ 'ਚ ਨਹੀਂ ਦੇਖਿਆ। ਸੋ ਦ ਵੇ ਇਟ ਇਜ਼ ਸਪਰੈਡਿੰਗ ਜਾਂ ਵੇ ਇਟ ਇਜ਼ ਸਪਰੈਡ, ਸੋ ਹੋ ਸਕਦਾ ਮੈਡੀਕਲ ਦੇ ਵਿੱਚ ਇਹ ਚੀਜ਼ ਨਾਲ ਇਨਕਲੂਡ ਹੋ ਜਾਏ ਕਿ ਇਹਦਾ ਟੈਸਟ ਵੀ ਹੋਏਗਾ। ਸੈਕਿੰਡਲੀ, ਮੈਂਡੇਟਰੀ ਕੁਆਰੰਟਾਈਨਸ ਜਿਹੜੇ ਹੈਗੇ ਆ, ਮੈਂਡੇਟਰੀ ਆਈਸੋਲੇਸ਼ਨ ਜਿਹੜੀ ਹੈਗੀ ਆ, ਬਹੁਤ ਸਾਰੀਆਂ ਕੰਟਰੀਆਂ ਜ਼ਰੂਰ ਕਰ ਦੂਗੀਆਂ ਕਿ ਭਾਈ ਤੁਸੀਂ ਜੇ ਉਹਨਾਂ ਦੀ ਕੰਟਰੀ ਪਹੁੰਚ ਵੀ ਜਾਂਦੇ ਹੋ ਉੱਥੇ ਜਾ ਕੇ 15 ਦਿਨ ਦੇ ਮੈਂਡੇਟਰੀ ਆਈਸੋਲੇਸ਼ਨ ਦੇ ਵਿੱਚ ਰਹੋ, ਉਸ ਤੋਂ ਬਾਅਦ ਅੱਗੇ ਆਪਣੀ ਪੜ੍ਹਾਈ ਵਾਲੇ ਪਾਸੇ ਤੋਰੋ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜੀ, ਬਹੁਤ ਸਾਰੀਆਂ ਕੁਸ਼ਚਨਸ ਨੇ, ਬਹੁਤ ਸਾਰੇ ਕੰਸਰਨਸ ਨੇ, ਬਹੁਤ ਸਾਰੀਆਂ ਕਿਊਰੋਸਿਟੀਜ਼ ਨੇ ਜਿਹੜੀਆਂ ਹਰ ਬੰਦੇ ਦੇ ਦਿਮਾਗ ਦੇ ਵਿੱਚ, ਹਰ ਬੰਦੇ ਦੇ ਦਿਲ ਦੇ ਵਿੱਚ ਅੱਜ ਦੀ ਡੇਟ 'ਚ ਬੈਠੀਆਂ, ਕਿਉਂਕਿ ਕਿਸੇ ਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਜਾ ਕੇ ਕਿਸ ਤਰ੍ਹਾਂ ਫਿਊਚਰ ਦੇ ਵਿੱਚ ਇਹ ਸਾਰੀ ਵੀਜ਼ਾ ਇੰਡਸਟਰੀ, ਇਹ ਸਾਰੀ ਟਰੈਵਲਿੰਗ ਚੱਲੂਗੀ।
ਬਹੁਤ ਜਗ੍ਹਾ 'ਤੇ ਗੱਲ ਕਰਦੇ ਕਰਦੇ ਲੋਕਾਂ ਨੇ, ਕਈ ਸਿਆਣੇ ਬੰਦਿਆਂ ਨਾਲ ਗੱਲ ਹੋਈ ਹੈ, ਤਾਂ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਹੋ ਸਕਦਾ ਸਾਲ 2020 ਦੇ ਵਿੱਚ ਇੰਟਰਨੈਸ਼ਨਲ ਟਰੈਵਲ ਪੋਸੀਬਲ ਹੀ ਨਾ ਹੋ ਸਕੇ। ਦੇਖੋ, ਜਾਨ ਤੋਂ ਵੱਧ ਪਿਆਰਾ ਕੁਛ ਨਹੀਂ ਹੁੰਦਾ। ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਜਾਨ ਹੈ ਅਤੇ ਜਹਾਨ ਹੈ। ਬਾਕੀ ਸਾਰੀਆਂ ਕੰਟਰੀਜ਼ ਦੇ ਵਿੱਚ ਵੀ ਜਿਹੜੇ ਲੋਕ ਰਹਿੰਦੇ ਆ, ਇੱਕ ਬਹੁਤ ਵੱਡਾ ਰੈਵਨਿਊ ਦਾ ਜੇ ਆਪਾਂ ਗੱਲ ਕਰ ਲਈਏ ਤਾਂ ਰੈਵਨਿਊ 'ਤੇ ਬਹੁਤ ਵੱਡਾ ਇਫੈਕਟ ਹੈ। ਆਸਟ੍ਰੇਲੀਆ ਦਾ ਆਰਟੀਕਲ ਮੈਂ ਰੀਸੈਂਟਲੀ ਪੜ੍ਹ ਰਿਹਾ ਸੀਗਾ, ਜਿਹਦੇ ਵਿੱਚ ਕਲੀਅਰ ਕੱਟ ਉਹਨਾਂ ਨੇ ਕਿਹਾ ਕਿ ਸਮਵੇਅਰ ਅਰਾਊਂਡ $30 billion ਦਾ ਨੁਕਸਾਨ ਹੋ ਸਕਦਾ ਆਸਟ੍ਰੇਲੀਅਨ ਇਕੋਨਮੀ ਨੂੰ ਬਿਕੋਜ਼ ਇੰਟਰਨੈਸ਼ਨਲ ਸਟੂਡੈਂਟ ਨਹੀਂ ਆਊਗਾ। ਪਿਛਲੇ ਸਾਲ $30 to $35 billion ਦਾ ਰੈਵਨਿਊ ਸੀਗਾ ਆਸਟ੍ਰੇਲੀਅਨ ਸਟੂਡੈਂਟ ਵੀਜ਼ਾ ਇੰਡਸਟਰੀ ਤੋਂ, ਇੰਨੇ ਪੈਸੇ ਉਹਨਾਂ ਦੀ ਗਵਰਨਮੈਂਟ ਨੇ ਕਮਾਏ ਸੀਗੇ, ਜਾਂ ਇੰਨੇ ਪੈਸੇ ਵੱਖਰੇ ਵੱਖਰੇ ਮੁਲਕਾਂ ਤੋਂ ਸਟੂਡੈਂਟਸ ਨੇ ਜਾਣ ਲੱਗੇ ਉੱਥੇ ਭੇਜੇ ਸੀਗੇ। ਬਟ ਅੱਜ ਦੀ ਡੇਟ ਦੇ ਵਿੱਚ ਉਹ ਟਰੈਵਲ ਜੇ ਪੋਸੀਬਲ ਨਹੀਂ ਹੁੰਦਾ ਤਾਂ ਉਹ ਰੈਵਨਿਊ ਦਾ ਲੋਸ ਬਹੁਤ ਜ਼ਿਆਦਾ। ਬਹੁਤ ਸਾਰੀਆਂ ਕੰਟਰੀਜ਼ ਸਾਨੂੰ ਇੱਥੋਂ ਬਹਿ ਕੇ ਹੀ ਲੱਗਦਾ ਕਿ ਭਾਈ ਆਸਟ੍ਰੇਲੀਆ 'ਚ ਪੈਸੇ ਬੜੇ ਨੇ ਜਾਂ ਕੈਨੇਡਾ 'ਚ ਪੈਸੇ ਬੜੇ ਨੇ, ਪਰ ਬਹੁਤ ਸਾਰੀਆਂ ਕੰਟਰੀ ਦੀਆਂ ਇਕੋਨਮੀਆਂ ਹਿੱਲ ਜਾਂਦੀਆਂ ਜਦੋਂ ਆਪਾਂ ਇੱਕ ਅਮਾਊਂਟ ਜਿਹੜੀ $30 billion ਦੀ ਅਮਾਊਂਟਸ ਦੀ ਗੱਲ ਕਰਦੇ ਹਾਂ, ਕੰਟਰੀਆਂ ਦੀ ਇਕੋਨਮੀ ਹਿੱਲ ਜਾਂਦੀ ਹੈ। ਖਾਸ ਕਰ ਆਸਟ੍ਰੇਲੀਆ ਵਰਗੀ ਕੰਟਰੀ ਜਿਹੜੀ ਰੀਸੈਂਟਲੀ ਬੁਸ਼ ਫਾਇਰ ਵਰਗੇ ਇੰਸੀਡੈਂਟ ਤੋਂ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਨੁਕਸਾਨ ਹੋਇਆ। ਸੋ ਇੱਕ ਐਕਸਪੈਕਟੇਸ਼ਨ ਇਹ ਸੀਗੀ ਕਿ ਕਿਤੇ ਨਾ ਕਿਤੇ ਉਹ ਬੁਸ਼ ਫਾਇਰ ਦਾ ਜਿਹੜਾ ਲੋਸ ਸੀਗਾ ਉਹ ਸਟੂਡੈਂਟ ਵੀਜ਼ਾ ਦੇ ਵਿੱਚ ਲੀਨੀਐਂਟ ਹੋ ਕੇ ਜਾਂ ਮੋਰ ਨੰਬਰ ਆਫ ਸਟੂਡੈਂਟਸ ਲਿਆ ਕੇ ਉਹਨੂੰ ਪੂਰਾ ਕੀਤਾ ਜਾਊਗਾ। ਬਟ ਅੱਜ ਜਦੋਂ ਉਹ ਵੀ ਇੰਡਸਟਰੀ ਹਿੱਟ ਹੋ ਗਈ ਹੈ, ਸੋ ਐਵਰੀਬਡੀ ਐਵਰੀ ਕੰਟਰੀ ਇਜ਼ ਟਰਾਇੰਗ ਟੂ ਫਾਇੰਡ ਆਊਟ ਵੇਜ਼, ਟਰਾਇੰਗ ਟੂ ਫਿਗਰ ਆਊਟ ਕਿ ਕਿਸ ਤਰ੍ਹਾਂ ਉਹ ਦੇਸ਼ ਚਲਾਇਆ ਜਾਏਗਾ, ਕਿਸ ਤਰ੍ਹਾਂ ਸਾਰਾ ਕੁਛ ਹੋਏਗਾ। ਔਫਰ ਲੈਟਰਸ ਦੀ ਜੇ ਗੱਲ ਕਰ ਲਾਂ, UK, ਕੈਨੇਡਾ, ਆਸਟ੍ਰੇਲੀਆ, ਕੈਨੇਡਾ ਔਰ UK ਔਰ ਆਸਟ੍ਰੇਲੀਆ ਦੀਆਂ ਤਾਂ ਔਫਰ ਲੈਟਰਸ ਰੈਗੂਲਰ ਬੇਸਿਸ 'ਤੇ ਅੱਜ ਵੀ ਯੂਨੀਵਰਸਿਟੀਜ਼ ਇਸ਼ੂ ਕਰਦੀਆਂ ਪਈਆਂ, ਰੈਗੂਲਰਲੀ ਆ ਰਹੀਆਂ। ਇਮੀਗ੍ਰੇਸ਼ਨਸ ਦੀ ਜੇ ਗੱਲ ਕਰ ਲਾਂ, ਜਿਹੜੇ ਔਨਸ਼ੋਰ ਸਟੂਡੈਂਟ ਬੈਠੇ ਆ ਉਹਨਾਂ ਦੀਆਂ ਐਪਲੀਕੇਸ਼ਨਸ ਪ੍ਰੋਸੈਸ ਕਰਨ ਲਈ ਹਰ ਕੰਟਰੀ ਨੇ ਆਪਣੀ ਔਨਸ਼ੋਰ ਵਾਲੀ ਅੰਬੈਸੀ ਜ਼ਰੂਰ ਖੋਲ੍ਹ ਦਿੱਤੀ ਆ। ਔਨਸ਼ੋਰ ਅੰਬੈਸੀ ਦੇ ਵੀਜ਼ਾ ਆਫਿਸਰਸ ਨੂੰ ਘਰ ਬਿਠਾ ਕੇ ਕੰਮ ਕਰਨ ਲਈ ਜ਼ਰੂਰ ਲਾ ਦਿੱਤਾ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਦੇ ਵੀਜ਼ਾ ਐਕਸਪਾਇਰ ਹੁੰਦੇ ਆ। ਜੇ ਆਸਟ੍ਰੇਲੀਆ ਦੀ ਗੱਲ ਕਰ ਲਾਂ, ਮਾਰਚ ਅਪ੍ਰੈਲ ਇਜ਼ ਅ ਪੀਕ ਪੀਰੀਅਡ ਜਦੋਂ ਇਹ ਵੀਜ਼ਾਜ਼ ਐਕਸਪਾਇਰ ਹੁੰਦੇ ਆ। ਸੋ ਉਹਨਾਂ ਸਾਰੇ ਬੱਚਿਆਂ ਨੂੰ ਵੀਜ਼ਾ ਦੀ ਐਕਸਟੈਂਸ਼ਨ ਪਾਣੀ ਆ। ਇਹ ਸੇਮ ਸਿਨੈਰੀਓ ਕੈਨੇਡਾ ਦੇ ਵਿੱਚ ਵੀ ਹੈਗਾ ਕਿ ਇਹ ਸਾਰੇ ਬੱਚੇ ਜਦੋਂ ਉਸ ਕੰਟਰੀ 'ਚ ਰਹਿ ਰਹੇ ਆ, ਜੇ ਵੀਜ਼ਾ ਐਕਸਟੈਂਸ਼ਨ ਲਈ ਨਹੀਂ ਪਾਊਗੇ ਤਾਂ ਕਿਸ ਤਰ੍ਹਾਂ ਅੱਗੇ ਜਾ ਕੇ ਉਹਨਾਂ ਆਊਟ ਆਫ ਸਟੇਟਸ ਵੀ ਹੋਣ ਦਾ ਡਰ ਹੈਗਾ। ਸੋ ਉਹਨਾਂ ਸਾਰਿਆਂ ਦੇ ਉੱਤੇ ਵਰਕਿੰਗ ਜ਼ਰੂਰ ਸਟਾਰਟ ਹੋ ਗਈ ਹੈ। ਕੈਨੇਡੀਅਨ ਇਮੀਗ੍ਰੇਸ਼ਨ ਨੇ ਵੀ ਕਿਹਾ ਕਿ ਪਰਮਾਨੈਂਟ ਰੈਜ਼ੀਡੈਂਸੀ ਦੀਆਂ ਜਿਹੜੀਆਂ ਐਪਲੀਕੇਸ਼ਨਸ ਹੈਗੀਆਂ ਉਹਦੇ 'ਤੇ ਆਪਾਂ ਕੰਮ ਕਰ ਰਹੇ ਹਾਂ, ਬਟ ਐਟ ਦ ਸੇਮ ਟਾਈਮ ਜੇ ਉਹ ਤੁਹਾਡੀ ਗ੍ਰਾਂਟ ਵੀ ਹੁੰਦੀ ਹੈ ਤਾਂ ਵੀ ਤੁਸੀਂ ਟਰੈਵਲ ਨਹੀਂ ਕਰ ਸਕਦੇ। ਸੋ ਵੀ ਆਰ ਆਲ ਸੈਟਿੰਗ ਟੂਵਰਡਸ ਅ ਨਿਊ ਵਰਲਡ। ਮੈਂ ਪਿੱਛੇ ਜੇ ਗੱਲ ਕਰ ਰਿਹਾ ਸੀਗਾ ਕਿ ਅੱਜ ਦੀ ਜੋ ਲਾਈਫ ਸਟਾਈਲ ਹੋ ਗਿਆ, ਦਿਸ ਇਜ਼ ਦ ਨਿਊ ਨੋਰਮਲ ਦੈਟ ਵੀ ਆਰ ਲਿਵਿੰਗ ਇਨ। ਮਾਸਕ ਲਾ ਕੇ ਅਸੀਂ ਬਾਹਰ ਜਾ ਰਹੇ ਹਾਂ, ਹੈਂਡ ਸੈਨੇਟਾਈਜ਼ ਕਰ ਰਹੇ ਹਾਂ, ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਸੀਗੀਆਂ ਜਿਹੜਾ ਕਦੀ ਵੀ ਕੀਤੀਆਂ ਨਹੀਂ ਸੀ, ਕਿਸੇ ਨੇ ਸਮਝੀਆਂ ਨਹੀਂ ਸੀ, ਉਹ ਸਾਡੀ ਲਾਈਫ ਦਾ ਪਾਰਟ ਤਾਂ ਕੀ ਲਾਗੇ ਛਾਗੇ ਵੀ ਕਦੀ ਨਹੀਂ ਸੀ ਆਉਂਦੇ, ਕਦੀ ਖਾਬੋ ਖਿਆਲ 'ਚ ਨਹੀਂ ਸੀ ਕਿਸੇ ਨੇ ਸੋਚਿਆ ਕਿ ਇੱਦਾਂ ਹੋਊਗਾ। ਅੱਜ ਤੋਂ 5 ਸਾਲ ਪਹਿਲਾਂ ਆਈ ਥਿੰਕ 2014 or 2015 ਦੇ ਵਿੱਚ ਇੱਕ ਸੀਰੀਜ਼ ਬਣੀ ਸੀ ਨੈੱਟਫਲਿਕਸ 'ਤੇ, ਬਹੁਤ ਸਾਰੇ ਲੋਕਾਂ ਨੇ ਦੇਖੀ ਹੋਣੀ ਆ, ਕੰਟੇਜੀਅਸ। ਸੋ ਉਹ ਸੀਰੀਜ਼ ਦੇਖ ਲਓ, ਚਲੋ ਥੋੜ੍ਹੀ ਜਿਹੀ ਡਿਪਰੈਸਿੰਗ ਆ ਅੱਜ ਦੇ ਡੇਟ 'ਚ ਜਦੋਂ ਦੇਖੋਗੇ, ਉਹਦੇ ਵਿੱਚ ਉਹੀ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਇੱਕ ਵਾਇਰਸ ਇੱਕ ਬੰਦੇ ਤੋਂ ਸਟਾਰਟ ਹੁੰਦਾ ਅਤੇ ਕਿਸ ਤਰੀਕੇ ਦੇ ਨਾਲ ਸਾਰੇ ਵਰਲਡ ਦੇ ਵਿੱਚ ਸਪਰੈਡ ਹੁੰਦਾ। ਉਹ ਚੀਜ਼ਾਂ ਕਿਤੇ ਨਾ ਕਿਤੇ ਸੱਚ ਹੁੰਦੀਆਂ ਦਿਸ ਰਹੀਆਂ ਅੱਜ ਦੀ ਡੇਟ ਦੇ ਵਿੱਚ, ਜਿਸ ਤਰੀਕੇ ਦੇ ਨਾਲ ਸਪਰੈਡ ਹੋ ਰਿਹਾ। ਬਹੁਤ ਜ਼ਰੂਰੀ ਹੈ ਤੁਹਾਡੇ ਲਈ, ਸਾਡੇ ਲਈ, ਸਾਰੇ ਲੋਕਾਂ ਲਈ, ਸਭ ਤੋਂ ਪਹਿਲਾਂ ਆਪਣੀ ਸਿਹਤ ਦਾ, ਆਪਣੇ ਘਰਦਿਆਂ ਦੀ ਸਿਹਤ ਦਾ, ਉਹਨਾਂ ਦੀ ਠੀਕ ਠਾਕ ਹੋਣ ਦਾ ਖਿਆਲ ਰੱਖਣਾ। ਦੇਖੋ, ਮੈਂ ਵੀ ਮੰਨਦਾ ਘਰ ਬਹਿਣਾ, ਘਰ ਰਹਿਣਾ ਹਰ ਬੰਦੇ ਲਈ ਬਹੁਤ ਔਖਾ। ਅੱਗੇ ਆਪਾਂ ਕਹਿੰਦੇ ਸੀ ਨਾ, ਕਈ ਮਜ਼ਾਕ ਕਰਦੇ ਸੀਗੇ ਕਿ ਯਾਰ ਇਹਦਾ ਕੰਮ ਵਧੀਆ, ਸਾਰਾ ਦਿਨ ਵਿਹਲਾ ਘਰ ਬੈਠਾ ਰਹਿੰਦਾ। ਅਤੇ ਹੁਣ ਜਿਹੜਾ ਜਿਹੜਾ ਮੇਰਾ ਭਰਾ ਕੰਮ ਕਰਨ ਦਾ ਆਦੀ ਸੀ ਨਾ, ਤਾਂ ਉਹਨੂੰ ਪੁੱਛ ਲਓ ਤਾਂ ਉਹ ਕਹਿੰਦਾ ਯਾਰ ਇਹ ਤਾਂ ਕੰਮ ਹੀ ਬੜਾ ਔਖਾ ਸੀਗਾ। ਕੋਈ ਬੰਦਾ ਜਿਹੜਾ ਸਾਰਾ ਦਿਨ ਘਰ ਬਹਿ ਕੇ ਟਾਈਮ ਪਾਸ ਕਰਦਾ ਸੀ, ਉਹਨੂੰ ਅਸੀਂ ਕਲੋਲਾਂ ਕਰਦੇ ਸੀ, ਅਤੇ ਅੱਜ ਅਸੀਂ ਉਹਦੇ ਵਾਲੀ ਲਾਈਫ ਜਦੋਂ ਜੀ ਰਹੇ ਹਾਂ ਨਾ, ਤਾਂ ਪਤਾ ਲੱਗਦਾ ਕਿ ਕਿੱਡਾ ਔਖਾ ਸਾਰਾ ਦਿਨ ਘਰ ਬਹਿਣਾ। ਚਲੋ, ਕੁਛ ਨਾ ਕੁਛ ਪ੍ਰੋਡਕਟਿਵ ਕਰੀਏ ਸਾਰੀ ਚੀਜ਼ ਦੇ ਵਿੱਚ। ਜਿਹੜੀ ਚੀਜ਼ ਮੈਂ ਕਹਿ ਰਿਹਾ ਸੀਗਾ ਕਿ ਹੈਲਥ ਇਜ਼ ਵੈਰੀ ਪ੍ਰਾਇਰ, ਇਜ਼ ਅ ਬਿਗ ਪ੍ਰਾਇਰਿਟੀ। ਬਹੁਤ ਸਾਰੇ ਕੇਸਿਸ ਕਈ ਸ਼ਹਿਰਾਂ ਦੇ ਵਿੱਚ, ਕੰਟਰੀਜ਼ ਦੇ ਵਿੱਚ
ਇੱਦਾਂ ਦੇ ਆਏ ਆ ਜਿਹਦੇ ਵਿੱਚ ਜਿਹੜੇ ਕੋਵਿਡ ਪੋਜ਼ਿਟਿਵ ਪੇਸ਼ੈਂਟਸ ਨੇ ਜਾਂ ਲੋਕ ਨੇ ਏਸਿਮਟੋਮੈਟਿਕ ਨੇ। ਵੈਨ ਆਈ ਸੇ ਏਸਿਮਟੋਮੈਟਿਕ ਉਹਦਾ ਮਤਲਬ ਇਹ ਹੈ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਕਫ ਨਹੀਂ, ਕੋਈ ਹਾਈ ਫੀਵਰ ਨਹੀਂ ਜਾਂ ਕੁਛ ਹੋਰ ਨਹੀਂ, ਸਿਰਫ ਉਹਨਾਂ ਦੀ ਬੋਡੀ 'ਚੋਂ ਵਾਇਰਸ ਹੈਗਾ ਜਦੋਂ ਟੈਸਟ ਕੀਤਾ ਉਦੋਂ ਪਤਾ ਲੱਗਾ। ਅਮੈਰੀਕਾ 'ਚ ਰੀਸੈਂਟਲੀ ਕਿਸੇ ਬੰਦੇ ਦੀ ਰੋਡ ਐਕਸੀਡੈਂਟ 'ਚ ਡੈਥ ਹੋ ਗਈ, ਜਦੋਂ ਡੈਥ ਹੋ ਗਈ ਉਸ ਤੋਂ ਬਾਅਦ ਉਹਦਾ ਚੈੱਕ ਕਰ ਰਹੇ ਅਤੇ ਉਦੋਂ ਉਹਨੂੰ ਕਰੋਨਾ ਪੋਜ਼ੀਟਿਵ ਨਿਕਲਿਆ। ਸੋ ਇੱਦਾਂ ਦਾ ਜਿਹੜਾ ਬੰਦਾ ਜਿਹੜਾ ਏਸਿਮਟੋਮੈਟਿਕ ਹੈ ਬਟ ਪੋਜ਼ੀਟਿਵ ਹੈ, ਉਹ ਕੈਰੀਅਰ ਤਾਂ ਜ਼ਰੂਰ ਹੈਗਾ ਨਾ, ਉਹਦੀ ਬੋਡੀ 'ਚ ਵਾਇਰਸ ਹੈਗਾ, ਉਹ ਟਰੈਵਲ ਤਾਂ ਹੋ ਹੀ ਜਾਏਗਾ। ਸੋ ਇਹ ਸਾਡਾ ਉਹ ਦੁਸ਼ਮਣ ਹੈ ਜਿਹਨੂੰ ਅਸੀਂ ਦੇਖ ਨਹੀਂ ਸਕਦੇ, ਜਿਹਦੇ ਨਾਲ ਅਸੀਂ ਲੜਾਈ ਲੜ ਰਹੇ ਹਾਂ ਅਸੀਂ ਉਹਨੂੰ ਦੇਖ ਨਹੀਂ ਸਕਦੇ। ਇੱਕ ਹਿਊਮਨ ਹੇਅਰ ਵਾਲ ਦਾ 1900ਵਾਂ ਹਿੱਸਾ, 1/1900 ਐਡੇ ਸਾਈਜ਼ ਦਾ ਦੁਸ਼ਮਣ ਹੈਗਾ ਸਾਡਾ। ਸੋ ਕੋਸ਼ਿਸ਼ ਕਰੀਏ ਸਭ ਤੋਂ ਪਹਿਲਾਂ ਤਾਂ ਆਪਣਾ ਖਿਆਲ ਰੱਖੀਏ, ਜਿੰਨਾ ਘਰੋਂ ਬਾਹਰ ਨਾ ਜਾਈਏ, ਬਹੁਤ ਅਸੈਂਸ਼ੀਅਲ ਹੈ ਤਾਂ ਘਰੋਂ ਨਿਕਲੀਏ, ਅਦਰਵਾਈਜ਼ ਜੋ ਪ੍ਰੀਕੋਸ਼ਨਸ ਗਵਰਨਮੈਂਟ ਵੱਲੋਂ ਦਿੱਤੀਆਂ ਗਈਆਂ ਉਹਨਾਂ ਨੂੰ ਲੈ ਕੇ ਬਾਹਰ ਨਿਕਲੀਏ। ਔਨਲਾਈਨ ਪਲੈਟਫਾਰਮ ਦੇ ਉੱਤੇ ਤੁਸੀਂ ਸਾਡੇ ਨਾਲ ਕੰਮ ਕਾਉਂਸਲਿੰਗ ਲੈਣਾ ਚਾਹੁੰਦੇ ਹੋ, ਦੇਖੋ ਅੱਜ ਦੀ ਡੇਟ 'ਚ ਕਾਉਂਸਲਿੰਗ ਨਾ ਮੋਰ ਆਫ ਇੱਕ ਨੌਲੇਜ ਹੈ, ਇੱਕ ਇਨਫੋਰਮੇਸ਼ਨ ਹੈ ਕਿ ਯਾਰ ਕੀ ਹੋਊਗਾ, ਕਦੋਂ ਸ਼ੁਰੂ ਹੋਊਗਾ, ਕਦੋਂ ਮੈਂ ਅਪਲਾਈ ਕਰ ਸਕਦਾ, ਕਦੋਂ ਮੈਂ ਜਾ ਸਕਦਾ। ਸੱਚੇ ਜਵਾਬ ਨਹੀਂ ਹੈਗੇ ਭਾਅ ਜੀ ਸਾਡੇ ਕੋਲ, ਮੈਂ ਤੁਹਾਨੂੰ ਸਾਫ਼ ਸਾਫ਼ ਦੱਸ ਰਿਹਾ, ਮੈਨੂੰ ਨਹੀਂ ਪਤਾ ਕਿ ਅੱਜ ਤੋਂ ਬਾਅਦ ਕਿਸ ਦਿਨ ਕਿਹੜਾ ਬੰਦਾ ਕਿੱਥੇ ਕਿਹੜੀ ਕੰਟਰੀ ਜਾ ਸਕਦਾ। ਮੈਂ ਪਰਮਾਤਮਾ ਅੱਗੇ ਦਰਖਾਸਤ ਕਰਦਾ ਕਿ ਇਹ ਟਰੈਵਲ ਜਿਹੜਾ ਹੈਗਾ ਜਲਦੀ ਤੋਂ ਜਲਦੀ ਖੁੱਲ੍ਹ ਜਾਏ, ਅਗਲੇ ਮਹੀਨੇ ਉਸ ਤੋਂ ਅਗਲੇ ਮਹੀਨੇ ਲੋਕ ਆਉਣਾ ਜਾਣਾ ਸ਼ੁਰੂ ਕਰਨ, ਦੁਨੀਆ ਨੋਰਮੈਲਸੀ ਵੱਲ ਜਾਵੇ। ਪਰ ਇਹ ਫੈਕਟ ਨਹੀਂ ਹੈਗਾ, ਦਿਸ ਇਜ਼ ਨੋਟ ਗੋਇੰਗ ਟੂ ਹੈਪਨ ਜਦੋਂ ਤੱਕ ਸਾਨੂੰ ਵੈਕਸੀਨ ਅਤੇ ਐਂਟੀਡੋਟ ਨਹੀਂ ਮਿਲ ਜਾਂਦੀ। ਇਹ ਸਾਰੀਆਂ ਚੀਜ਼ਾਂ, ਸਾਰੀ ਦੁਨੀਆ ਹਮੇਸ਼ਾ ਉਨੀ ਦੇਰ ਤੱਕ ਪ੍ਰੀਕੋਸ਼ਨਸ ਦੇ ਨਾਲ, ਸਾਰੀ ਚੀਜ਼ ਉਨੀ ਦੇਰ ਤੱਕ ਸਾਰੀ ਦੁਨੀਆ ਲਿਮਿਟੇਸ਼ਨਸ ਦੇ ਨਾਲ ਜਾਂ ਬਹੁਤ ਸੋਚੇ ਸਮਝੇ ਢੰਗ ਦੇ ਨਾਲ ਜਾਂ ਨਵੇਂ ਤਰੀਕੇ ਦੇ ਨਾਲ, ਜਿਸ ਤਰੀਕੇ ਨਾਲ ਆਪਾਂ ਚੱਲ ਰਹੇ ਹਾਂ ਉਸ ਤਰੀਕੇ ਦੇ ਨਾਲ ਹੀ ਚੱਲੂਗੀ। PVRs 'ਚ ਜਾਣਾ, ਸਿਨੇਮਾਸ 'ਚ ਜਾਣਾ, ਰੈਸਟੋਰੈਂਟਸ 'ਚ ਜਾਣਾ, ਦੈਟ ਇਜ਼ ਅ ਡਿਸਟੈਂਟ ਥੋਟ ਨਾਓ, ਇਹ ਅੱਜ ਦੀ ਕਹਾਣੀ ਨਹੀਂ ਹੈਗੀ, ਇਹ ਬਹੁਤ ਦੂਰ ਦੀ ਕਹਾਣੀ ਹੈ ਹੁਣ, ਰਾਈਟ। ਸੋ ਕਦੋਂ ਆਪਾਂ ਟਰੈਵਲ ਕਰ ਸਕਦੇ ਹਾਂ, ਕਦੋਂ ਆਪਾਂ ਜਾ ਸਕਦੇ ਹਾਂ, ਇਸ ਚੀਜ਼ ਬਾਰੇ ਕਿਸੇ ਕੋਲ ਕੋਈ ਕਲੈਰਿਟੀ ਨਹੀਂ ਹੈਗੀ। ਤੁਸੀਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਕਿਹੜੀ ਕੰਟਰੀ ਲਈ ਅਪਲਾਈ ਕਰਨਾ ਚਾਹੁੰਦੇ ਹੋ, ਆਫਰ ਲੈਟਰ ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਡੀ ਆਫਰ ਲੈਟਰ ਆ ਗਈ ਹੈ, CAQ ਅਪਲਾਈ ਕਰਨਾ ਚਾਹੁੰਦੇ ਹੋ, ਕੁਛ ਵੀ ਨੌਲੇਜ, ਕੁਛ ਵੀ ਇਨਫੋਰਮੇਸ਼ਨ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਔਨਲਾਈਨ ਸਾਡੀ ਵੈਬਸਾਈਟ 'ਤੇ ਜਾ ਸਕਦੇ ਹੋ, ਦੈਟ ਇਜ਼ www.omglobal.com। ਉਹਦੇ 'ਤੇ ਲਿੰਕ ਹੈ, ਉਸ ਲਿੰਕ ਦੇ ਉੱਤੇ ਜਾ ਕੇ ਅਪੁਆਇੰਟਮੈਂਟ ਬੁੱਕ ਕਰ ਸਕਦੇ ਹੋ। ਸਾਡੇ ਕਾਉਂਸਲਰਸ, ਦੇ ਵਿਲ ਕਾਲ ਯੂ, ਦੇ ਵਿਲ ਗੈਟ ਬੈਕ ਟੂ ਯੂ ਕਿ ਕੀ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੈ, ਕੀ ਤੁਸੀਂ ਕਰਨਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਕਿਹੜੀ ਕੰਟਰੀ ਦਾ ਕੀ ਮਾਹੌਲ ਹੈ, ਕਿਹੜੇ ਕਾਲਜਿਸ, ਯੂਨੀਵਰਸਿਟੀਜ਼। ਤੁਸੀਂ ਔਨਲਾਈਨ ਪੜ੍ਹਾਈ ਕਰਨਾ ਚਾਹੁੰਦੇ ਹੋ ਕਿ ਭਾਈ ਮੈਂ ਇੱਥੇ ਹੀ ਬਹਿ ਕੇ ਪੜ੍ਹਾਈ ਕਰਨਾ ਚਾਹੁੰਦਾ, ਹੋ ਸਕਦਾ ਮੇਰੀ ਯੂਨੀਵਰਸਿਟੀ ਕਾਲਜ ਇੱਕ ਸਮੈਸਟਰ ਬਾਅਦ ਖੁੱਲ੍ਹੇ, ਪਰਫੈਕਟਲੀ ਫਾਈਨ, ਯੂ ਕੈਨ ਸਟਾਰਟ ਇਟ ਟੁਮੋਰੋ। ਫਿਰ ਤੁਹਾਡੇ ਲਈ ਮਈ ਇਨਟੇਕ ਵੀ ਖੁੱਲ੍ਹਾ, ਫਿਰ ਤੁਹਾਡੇ ਲਈ ਸਪਟੰਬਰ ਇਨਟੇਕ ਵੀ ਖੁੱਲ੍ਹਾ, ਫਿਰ ਕਿਸੇ ਤਰ੍ਹਾਂ ਦੇ ਕਿਸੇ ਇਨਟੇਕ ਦੀ ਕੋਈ ਉਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ। ਬਟ ਐਟ ਦਾ ਸੇਮ ਟਾਈਮ ਤੁਸੀਂ ਟਰੈਵਲ ਕਦੋਂ ਕਰ ਸਕਦੇ ਹੋ, ਕਦੋਂ ਨਹੀਂ ਕਰ ਸਕਦੇ, ਇਹ ਹੌਲੀ ਹੌਲੀ ਪਤਾ ਲੱਗੂਗਾ ਜਿੱਦਾਂ ਜਿੱਦਾਂ ਚੀਜ਼ਾਂ ਕਲੀਅਰ ਹੋਣਗੀਆਂ। ਸੋ ਤੁਸੀਂ ਆਫਰ ਲੈਟਰਸ ਲਈ, ਤੁਸੀਂ ਹੋਰ ਚੀਜ਼ਾਂ ਦੀ ਜਾਣਕਾਰੀ ਲਈ, ਕਾਉਂਸਲਿੰਗ ਲਈ, ਸਮਝਣ ਲਈ ਕੀ ਹੋ ਰਿਹਾ, ਤੁਹਾਡੀ ਆਫਰ ਲੈਟਰ ਅਪਲਾਈਡ ਹੈ ਸਾਡੇ ਕੋਲੋਂ ਜਾਂ ਅਪਲਾਈ ਕਰਨਾ ਚਾਹੁੰਦੇ ਹੋ, ਉਹ ਸਾਰੀ ਇਨਫੋਰਮੇਸ਼ਨ ਔਨਲਾਈਨ ਜਾ ਕੇ ਆਪਣੀ ਅਪੁਆਇੰਟਮੈਂਟ ਬੁੱਕ ਕਰਕੇ ਲੈ ਸਕਦੇ ਹੋ। ਵੀ ਵਿਲ ਗਿਵ ਯੂ ਅ ਕਾਲ। ਬਹੁਤ ਸਾਰੇ ਕੇਸਿਸ 'ਚ ਇੱਦਾਂ ਹੁੰਦਾ ਕਿ ਰੀਸੈਂਟਲੀ ਮੈਂ ਦੇਖਿਆ ਕਿ ਕੁਛ ਲੋਕਾਂ ਦੀ ਪ੍ਰਮੋਸ਼ਨ ਆਲਰੇਡੀ ਚੱਲ ਰਹੀ ਹੈ ਕਿ ਔਨਲਾਈਨ ਬੱਚਿਆਂ ਨੂੰ ਕਾਉਂਸਲ ਕਰਦੇ ਆ, ਔਰ ਉਸ ਔਨਲਾਈਨ ਕਾਉਂਸਲਿੰਗ ਦਾ ਕਈ ਲੋਕਾਂ ਨੇ ਫਾਇਦਾ ਉਠਾ ਕੇ ਕਰਨਾ ਸ਼ੁਰੂ ਕਰਤਾ ਜੀ, ਕਿ ਇਹ ਧੋਖਾਧੜੀ ਹੋ ਰਹੀ ਹੈ ਜੀ, ਸਾਰੀ ਦੁਨੀਆ ਬੰਦ ਪਈ ਹੈ, ਮਰਨ ਕੰਢੇ ਪਈ ਹੈ ਜੀ, ਅਤੇ ਇਹ ਲੋਕਾਂ ਨੂੰ ਕਾਉਂਸਲਿੰਗਾਂ ਦੇ ਰਿਹਾ ਅਤੇ ਬਾਹਰ ਭੇਜ ਰਿਹਾ। ਦੇਖੋ ਮੈਂ ਕੁਝ ਚੀਜ਼ਾਂ ਬੜੀਆਂ ਕਲੀਅਰ ਕਰ ਦਿੰਦਾ, ਅੱਜ ਦੀ ਹਾਲਾਤ ਜਾਂ ਅੱਜ ਦਾ ਟਾਈਮ ਕਿਸੇ ਵੀ ਤਰ੍ਹਾਂ ਦੀ ਕਿਸੇ, ਅੱਜ ਜੇ ਆਪਾਂ ਗੱਲ ਕਰੀਏ ਨਾ ਤਾਂ ਕਾਂਗਰਸ ਅਤੇ ਅਕਾਲੀ ਅਤੇ BJP ਆਮ ਆਦਮੀ ਪਾਰਟੀ ਤਾਂ ਉਹਦਾ ਕੋਈ ਸੈਂਸ ਨਹੀਂ ਹੈਗਾ। ਅੱਜ ਹਿਊਮੈਨਿਟੀ ਦੀ ਗੱਲ ਹੋਣ ਦੀ ਕਰਨ ਦੀ ਲੋੜ ਹੈ। ਅੱਜ ਜੇ ਆਪਾਂ ਗੱਲ ਕਰੀਏ ਨਾ ਕਿ ਹਿੰਦੂ ਅਤੇ ਮੁਸਲਿਮ ਅਤੇ ਫਲਾਨਾ ਢਿਮਕਣਾ, ਉਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਹੈਗਾ। ਅੱਜ ਹਿਊਮੈਨਿਟੀ ਦੀ ਗੱਲ ਕਰਨ ਦੀ ਲੋੜ ਹੈ। ਉਹਨਾਂ ਡਾਕਟਰਸ, ਉਹਨਾਂ ਨਰਸਿਸ, ਉਹਨਾਂ ਹੈਲਥ ਕੇਅਰ ਵਰਕਰਸ, ਉਹ ਪੁਲਿਸ ਵਾਲੇ ਜਿਹੜੇ ਸਾਰਾ ਦਿਨ ਡਿਊਟੀਆਂ ਦਿੰਦੇ ਨੇ, ਉਹ ਸਫਾਈ ਕਰਮਚਾਰੀ ਜਿਹੜੇ ਜਾ ਜਾ ਕੇ ਸਫਾਈਆਂ ਕਰਦੇ ਆ,
ਬਹੁਤ ਸਾਰੇ ਲੋਕਾਂ ਨੇ ਉਹਨਾਂ 'ਚੋਂ ਆਪਣੀਆਂ ਜਾਨਾਂ ਆਲਰੇਡੀ ਗਵਾਈਆਂ ਨੇ ਔਰ ਸਿਰਫ ਇੰਡੀਆ 'ਚ ਨਹੀਂ, ਸਿਰਫ ਪੰਜਾਬ 'ਚ ਨਹੀਂ, ਵਰਲਡ ਦੇ ਹਰ ਕੋਨੇ 'ਚ। ਸੋ ਉਹਨਾਂ ਨੂੰ ਸਲੂਟ ਕਰਨ ਦਾ ਟਾਈਮ ਹੈ, ਬੇਫਜ਼ੂਲ ਦੇ ਲੜਾਈ ਝਗੜਿਆਂ 'ਚ ਪੈਣ ਦੀ ਲੋੜ ਨਹੀਂ ਹੈਗੀ। ਸੋ ਕਮਿੰਗ ਬੈਕ ਟੂ ਦਾ ਥਿੰਗ, ਅਸੀਂ ਕਿਸੇ ਵੀ ਤਰ੍ਹਾਂ ਦੀ ਕਾਉਂਸਲਿੰਗ ਦਾ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਂਦੇ, ਅਸੀਂ ਕਿਸੇ ਵੀ ਤਰ੍ਹਾਂ ਦੀ ਇਸ ਜਾਣਕਾਰੀ ਦੇਣ ਦਾ ਤੁਹਾਡੇ ਤੋਂ ਕੋਈ ਪੈਸਾ ਨਹੀਂ ਜੇ ਲੈਣਾ ਕਿ ਤੁਸੀਂ ਸਾਨੂੰ ਪੈਸੇ ਦਿਓਗੇ ਫਿਰ ਅਸੀਂ ਤੁਹਾਨੂੰ ਜਾਣਕਾਰੀ ਦਾਂਗੇ, ਜਾਂ ਤੁਸੀਂ ਸਾਨੂੰ ਪੈਸੇ ਦਿਓਗੇ ਫਿਰ ਅਸੀਂ ਤੁਹਾਡੀ ਆਫਰ ਲੈਟਰ ਅਪਲਾਈ ਕਰਾਂਗੇ। ਆਲਰੇਡੀ ਜਿਸ ਮਾਡਲ 'ਤੇ ਅਸੀਂ ਕੰਮ ਕਰਦੇ ਹਾਂ ਉਹ ਮਾਡਲ ਫੀਸ ਆਫਟਰ ਵੀਜ਼ਾ ਦਾ ਮਾਡਲ ਹੈ। ਬੜੇ ਲੋਕ ਅੱਜ ਵੀ ਨੇ ਜੀ ਇਸ ਕੋਵਿਡ ਦੀ ਸਿਚੁਏਸ਼ਨ 'ਚ ਵੀ ਜਾ ਕੇ ਔਨਲਾਈਨ ਬੋਲਦੇ ਜੀ ਕਿ ਫੀਸ ਆਫਟਰ ਵੀਜ਼ਾ ਦਾ ਸੱਚ ਕੀ ਆ ਜੀ, ਇਹ ਇੱਦਾਂ ਪੈਸੇ ਲਿੱਤੇ ਜਾਂਦੇ ਆ ਜੀ, ਉੱਦਾਂ ਪੈਸੇ ਲਿੱਤੇ ਜਾਂਦੇ ਆ। ਬਿਲਕੁਲ ਸੱਚੀਆਂ ਗੱਲਾਂ ਨੇ ਜੀ, ਬਿਲਕੁਲ ਪੈਸੇ ਵੱਧ ਲਿੱਤੇ ਜਾਂਦੇ ਆ, ਪੈਸੇ ਚਲੋ ਜਿੱਦਾਂ ਵੀ ਲਿੱਤੇ ਜਾਂਦੇ ਆ, ਲਿੱਤੇ ਬਾਅਦ ਦੇ ਵਿੱਚ ਜਾਂਦੇ ਨੇ ਜਦੋਂ ਤੁਹਾਡਾ ਕੰਮ ਹੋ ਜਾਂਦਾ, ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ। ਬਹੁਤ ਸਾਰੇ ਲੋਕ ਅੱਜ ਵੀ ਨੇ ਜਿਹੜੇ ਸ਼ਾਇਦ ਤੁਹਾਨੂੰ ਆਫਰ ਲੈਟਰ ਲੈਣ ਦਾ 5,000, 10,000, 15,000 ਅਤੇ 50,000 ਪ੍ਰੋਸੈਸਿੰਗ ਫੀਸਾਂ ਦਾ ਲੈ ਲੈਂਦੇ ਨੇ। ਬਹੁਤ ਸਾਰੇ ਲੋਕ ਅੱਜ ਵੀ ਨੇ ਜਿਹੜੇ ਤੁਹਾਨੂੰ ਫੰਡਸ ਕਰਾਉਣ ਦੇ ਪੈਸੇ ਲੈ ਲੈਂਦੇ ਤੁਹਾਡੇ ਤੋਂ। ਬਹੁਤ ਸਾਰੇ ਲੋਕ ਅੱਜ ਵੀ ਨੇ ਜਦੋਂ ਤੁਹਾਡੀਆਂ ਵਾਇਰ ਟਰਾਂਸਫਰਸ, ਟੈਲੀਗ੍ਰਾਫਰ ਟਰਾਂਸਫਰਸ ਹੁੰਦੀਆਂ ਨੇ ਇੰਡੀਆ ਤੋਂ ਬਾਹਰ, ਉਹਦੇ 'ਚ 2 ਰੁਪਏ, 3 ਰੁਪਏ ਡੋਲਰ ਦੇ ਮਾਰਜਨ ਦੀ ਠੱਗੀ ਮਾਰ ਲੈਂਦੇ ਨੇ। ਸੋ ਇਟ ਇਜ਼ ਅਪ ਟੂ ਯੂ। ਦੇਖੋ ਦੁਨੀਆ 'ਚ ਹਰ ਤਰੀਕੇ ਦਾ ਕੰਮ ਹੁੰਦਾ, ਹਰ ਚੀਜ਼ ਵਿਕਦੀ ਹੈ। ਜੇ ਆਪਾਂ ਕੱਪੜਿਆਂ ਦੀ ਗੱਲ ਕਰ ਲਈਏ ਤਾਂ ਸ਼ਾਇਦ 50 ਰੁਪਏ ਦੀ ਸ਼ਰਟ ਵੀ ਲੋਕ ਪਾਉਂਦੇ ਨੇ, ਅਤੇ 500 ਦੀ ਵੀ, ਅਤੇ 5,000 ਦੀ ਵੀ, ਅਤੇ ਮੈਂ 50,000 ਰੁਪਏ ਦੀ ਵੀ ਪਾਉਂਦੇ ਦੇਖਿਆ ਦੁਨੀਆ ਨੂੰ। ਸੋ ਹਰ ਚੀਜ਼ ਦਾ ਖਰੀਦਦਾਰ ਵੀ ਹੈਗਾ ਅਤੇ ਹਰ ਚੀਜ਼ ਦਾ ਸੈਲਰ ਵੀ ਹੈਗਾ ਮਾਰਕੀਟ ਦੇ ਵਿੱਚ। ਸੋ ਜਿਹੜਾ ਕਹਿੰਦਾ ਜੀ ਪੈਸੇ ਬਾਅਦ 'ਚ ਨਹੀਂ ਦੇਣੇ ਚਾਹੀਦੇ, ਉਹਦੀ ਆਪਣੀ ਤਰੀਕਾ ਸੋਚਦਾ, ਉਹਦਾ ਆਪਣੀ ਮਰਜ਼ੀ ਹੈ। ਪਰ ਮੈਂ ਸਿਰਫ ਇਹੀ ਕਹਿਣਾ ਚਾਹੂੰਗਾ, ਮੈਂ ਬਹੁਤ ਲੋਕਾਂ ਨਾਲ, ਬਹੁਤ ਸਾਰੇ ਪਲੈਟਫਾਰਮਸ 'ਤੇ, ਬਹੁਤ ਸਾਰੀਆਂ ਤਰੀਕਿਆਂ ਦੇ ਨਾਲ ਪਿਛਲੇ 15 ਸਾਲ ਤੋਂ ਠੱਗੀਆਂ ਹੁੰਦੀਆਂ ਦੇਖੀਆਂ। ਕਿਤੇ ਉਹ ਠੱਗੀ 5,000 ਦੀ ਹੈ, ਕਿਤੇ ਉਹ ਠੱਗੀ 5 ਲੱਖ ਦੀ ਹੈ। ਸੋ ਬੜੇ ਸਾਰੇ ਲੋਕਾਂ ਦੇ ਅੱਜ ਵੀ ਪੈਸੇ ਫਸੇ ਹੋਣਗੇ। ਜੇ ਤੁਸੀਂ ਆਪਣੇ ਕੰਸਲਟੈਂਟ ਨੂੰ 20-25,000 ਪ੍ਰੋਸੈਸਿੰਗ ਫੀਸ ਤਾਂ ਦਿੱਤਾ ਹੋਇਆ, ਜਿੰਨੀ ਦੇਰ ਤੱਕ ਹੁਣ ਨਹੀਂ ਖੁੱਲ੍ਹਦੇ ਦਫ਼ਤਰ, ਤਾਂ ਤੁਸੀਂ ਤਾਂ ਦਿੱਤਾ ਹੀ ਹੋਇਆ ਨਾ ਜੀ। ਵਰਲਡ ਦੇ ਵਿੱਚ ਗੱਲ ਕਰਾਂ, ਇੰਨੀਆਂ ਕੁ ਲੋਕਾਂ ਦੀਆਂ ਨੌਕਰੀਆਂ ਚਲ ਗਈਆਂ, ਇੰਨੇ ਕੁ ਇੰਪਲੋਇਰਸ ਦੇ ਬਿਜ਼ਨਸਿਸ ਬੰਦ ਹੋ ਗਏ, ਸਮਾਲ ਸਕੇਲ ਬਿਜ਼ਨਸਿਸ, ਮੀਡੀਅਮ ਸਕੇਲ ਬਿਜ਼ਨਸਿਸ। ਇਨਫੈਕਟ ਮੈਂ ਪੜ੍ਹਦਾ ਪਿਆ ਸੀ ਵਰਜਨ ਆਸਟ੍ਰੇਲੀਆ, ਵਰਜਨ ਏਅਰਲਾਈਨਸ ਇਜ਼ ਅ ਬਿਗ ਏਅਰਲਾਈਨਸ, ਵਰਜਨ ਆਸਟ੍ਰੇਲੀਆ ਇਜ਼ ਗੈਟਿੰਗ ਕਲੋਜ਼ ਟੂ ਬੈਂਕਰਪਸੀ। ਸੋ ਦੁਨੀਆ ਕਿਸ ਪਾਸੇ ਕਿੱਧਰ ਨੂੰ ਜਾ ਰਹੀ ਹੈ, ਨੋਬਡੀ ਨੋਸ। ਜਿੱਦਣ ਇਹ ਸਾਰਾ ਕੁਝ ਮੁੱਕੂਗਾ, ਘਰੋਂ ਨਿਕਲਾਂਗੇ, ਉਸ ਦਿਨ ਪਤਾ ਲੱਗੂਗਾ ਕਿਹੜੀ ਚੀਜ਼ ਕਿੱਥੋਂ ਸ਼ੁਰੂ ਹੋਣੀ ਹੈ। ਸੋ ਨੋ ਫੀਸ ਬਿਫੋਰ ਵੀਜ਼ਾ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਸਾਨੂੰ ਫੋਨ ਕਰ ਸਕਦੇ ਹੋ, ਸਾਡੇ ਨੰਬਰਸ ਦੇ ਉੱਤੇ ਕਾਲ ਕਰ ਸਕਦੇ ਹੋ, ਫੇਸਬੁੱਕ ਦੇ ਉੱਤੇ ਆਪਣਾ ਨੰਬਰ ਛੱਡ ਸਕਦੇ ਹੋ, 9161961967 ਨੰਬਰ 'ਤੇ ਵਟਸਐਪ ਕਰਕੇ ਆਪਣਾ ਨੰਬਰ ਛੱਡ ਸਕਦੇ ਹੋ, ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ ਫੇਸਬੁੱਕ ਦੇ ਉੱਤੇ ਮੈਨੂੰ ਮੈਸੇਜ ਛੱਡ ਸਕਦੇ ਹੋ। ਬਟ ਕੋਈ ਵੀ ਪੈਸਾ ਨਾ ਮੇਰੇ ਆਫਿਸ ਦਾ ਕੋਈ ਬੰਦਾ ਤੁਹਾਡੇ ਤੋਂ ਮੰਗੇਗਾ, ਨਾ ਤੁਸੀਂ ਉਹਨੂੰ ਕੋਈ ਪੈਸਾ ਦੇਣਾ। ਜਿੱਦਣ ਤੁਹਾਡਾ ਕੰਮ ਹੋ ਜਾਏਗਾ, ਪਰਮਾਤਮਾ ਕਰੇ ਵੀਜ਼ੇ ਲੱਗਣੇ ਜਲਦੀ ਤੋਂ ਜਲਦੀ ਸ਼ੁਰੂ ਹੋਣ, ਲੋਕਾਂ ਦਾ ਟਰੈਵਲ ਕਰਨਾ ਜਲਦੀ ਤੋਂ ਜਲਦੀ ਸ਼ੁਰੂ ਹੋਏ, ਜਿੱਦਣ ਤੁਹਾਡਾ ਵੀਜ਼ਾ ਲੱਗ ਜਾਏਗਾ ਸਾਰੇ ਪੈਸੇ ਉਸ ਦਿਨ ਤੋਂ ਬਾਅਦ ਆਉਣਗੇ। ਸੋ ਕੋਸ਼ਿਸ਼ ਕਰਾਂਗਾ ਰੈਗੂਲਰਲੀ ਲਾਈਵ ਹੁੰਦਾ ਰਹਾਂ। ਅੱਜ ਦੀ ਡੇਟ 'ਤੇ ਇਹ ਵੀ ਨਹੀਂ ਬਹਾਨਾ ਲਾਇਆ ਜਾ ਸਕਦਾ ਕਿ ਭਾਈ ਟਾਈਮ ਨਹੀਂ ਲੱਗਦਾ ਲਾਈਵ ਹੋਣ ਦਾ, ਹੈ ਨਾ। ਅੱਜ ਕੱਲ੍ਹ ਤਾਂ ਟਾਈਮ ਹੀ ਟਾਈਮ ਹੈ ਹਰ ਬੰਦੇ ਦੇ ਕੋਲ। ਹਾਂ, ਕਾਫੀ ਚੀਜ਼ਾਂ ਦੇ ਵਿੱਚ ਮਸਰੂਫ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹਰ ਬੰਦਾ ਆਪਣੇ ਆਪ ਨੂੰ, ਸੇਮ ਮੈਂ ਵੀ। 1-2 ਛੋਟੇ ਕੁਸ਼ਚਨਸ ਨੇ, ਮੈਂ ਅੱਜ ਨਾ ਜਿੱਦਾਂ ਕਹਿੰਦੇ ਨਾ ਜੈਨਰਿਕ ਆਂਸਰ ਹੀ ਦੇ ਸਕਦਾ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਸ਼ਾਇਦ ਉਹ ਪਰਮਪਿਤਾ ਪਰਮਾਤਮਾ ਤੋਂ ਇਲਾਵਾ ਨਾ ਕੋਈ ਵੀ ਬੰਦਾ ਇਸ ਸਿਚੁਏਸ਼ਨ 'ਚ, ਇਸ ਕੰਡੀਸ਼ਨ 'ਚ ਨਹੀਂ ਹੈਗਾ ਜਿਹੜਾ ਤੁਹਾਨੂੰ ਪ੍ਰਿਸਾਈਜ਼ ਅਤੇ ਸਪੈਸੀਫਿਕ ਆਂਸਰ ਦੇ ਸਕੇ ਕਿ ਕੀ ਹੋ ਰਿਹਾ ਦੁਨੀਆ 'ਚ ਅਤੇ ਕੀ ਹੋਣਾ। ਸੋ ਗੁਰਪ੍ਰੀਤ ਨੇ ਪੁੱਛਿਆ ਸਰ ਆਸਟ੍ਰੇਲੀਆ ਦੀ ਕੋਈ ਅਪਡੇਟ। ਗੁਰਪ੍ਰੀਤ, ਆਸਟ੍ਰੇਲੀਆ ਦੀ ਅਪਡੇਟ ਅੱਜ ਦੀ ਡੇਟ 'ਚ ਇਹ ਹੈ ਕਿ ਉਹਨਾਂ ਨੇ ਸਾਫ਼ ਸਾਫ਼ ਕਿਹਾ ਕਿ ਭਾਈ ਜਦੋਂ ਤੱਕ ਨੋਰਮਲਸੀ ਨਹੀਂ ਹੁੰਦੀ, ਜਦੋਂ ਤੱਕ ਚੀਜ਼ਾਂ ਠੀਕ ਨਹੀਂ ਹੁੰਦੀਆਂ, ਅਸੀਂ ਆਪਣੇ ਇੰਟਰਨੈਸ਼ਨਲ ਬਾਰਡਰਸ ਨਹੀਂ ਖੋਲ੍ਹਾਂਗੇ। ਇਨਫੈਕਟ ਮੈਂ ਇੱਥੋਂ ਤੱਕ ਪੜ੍ਹਿਆ ਕਿ ਅਗਲੇ 6 ਮਹੀਨੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਸ਼ਾਇਦ ਆਸਟ੍ਰੇਲੀਆ ਦੇ ਬਾਰਡਰਸ ਨਾ ਖੁੱਲ੍ਹਣ। ਹਾਂ, ਇਹਦੀ ਇਸ ਚੀਜ਼ ਦੀ ਵੈਕਸੀਨ ਬਣ ਜਾਏ, ਇਸ ਚੀਜ਼ ਦੀ ਐਂਟੀਡੋਟ ਬਣ ਜਾਏ, ਥਿੰਗਸ ਵਿਲ ਚੇਂਜ ਓਵਰਨਾਈਟ। ਰਾਤੋ ਰਾਤ ਸਾਰੀਆਂ ਚੀਜ਼ਾਂ ਬਦਲ ਜੂਗੀਆਂ। ਇੱਕ ਪੋਜ਼ਿਟਿਵਿਟੀ ਤੁਹਾਡੇ ਅੰਦਰ, ਮੇਰੇ ਅੰਦਰ, ਹਰ ਬਿਜ਼ਨਸ, ਹਰ ਵਪਾਰੀ, ਹਰ ਕੰਮ ਕਰਨ ਵਾਲੇ ਬੰਦੇ ਦੇ ਅੰਦਰ ਉਹ ਪੋਜ਼ਿਟਿਵਿਟੀ ਆਉਣੀ ਸ਼ੁਰੂ ਹੋ ਜਾਏਗੀ। ਸੋ ਕਦੋਂ ਤੱਕ ਉਹ ਵੈਕ
ਕਦੋਂ ਵੈਕਸੀਨ ਬਣਦੀ ਹੈ, ਕਿਸ ਤਰੀਕੇ ਦੇ ਨਾਲ ਉਹਨੂੰ ਵਰਲਡ ਦੇ ਵਿੱਚ ਉਹਦੇ 'ਤੇ ਡਿਪੈਂਡ ਕਰਦਾ ਕਿ ਕਦੋਂ ਦੁਨੀਆ ਨੋਰਮਲ ਹੁੰਦੀ ਹੈ। ਸੋ ਅਮਿਤ ਚੌਧਰੀ ਕਹਿ ਰਿਹਾ ਵਿੱਚ ਇਨਟੇਕ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਅੱਜ ਦੀ ਡੇਟ ਦੇ ਵਿੱਚ ਮਈ ਇਨਟੇਕ ਹੈਗੇ ਆ ਉਹ ਸਾਰੇ ਇਨਟੇਕ ਪੋਸਟਪੋਨ ਹੋ ਚੁੱਕੇ ਆ। ਸ਼ਾਇਦ ਸਪਟੈਂਬਰ ਇਨਟੇਕ ਚੱਲਣ, ਸਪਟੈਂਬਰ ਉਸ ਤੋਂ ਅੱਗੇ ਵੀ ਜਨਵਰੀ ਤੱਕ ਵੀ ਜਾ ਸਕਦਾ। ਸੋ ਅੱਜ ਦੀ ਡੇਟ ਦੇ ਵਿੱਚ ਤੁਸੀਂ ਮੈਨੂੰ ਕਹੋ ਕਿ ਪਰਟੀਕੁਲਰਲੀ ਕਿਹੜਾ ਇਨਟੇਕ ਚੱਲਦਾ। ਆਈ ਹੈਵ ਨੋ ਕਲੀਅਰ ਆਈਡੀਆ ਕਿ ਕਿਹੜੇ ਇਨਟੇਕ 'ਤੇ ਜਾ ਕੇ ਆਪਾਂ ਰੁਕਾਂਗੇ। ਇਸ ਵੇਲੇ ਅਸੀਂ ਮਈ ਜੂਨ ਜੁਲਾਈ ਇਨਟੇਕ ਨੂੰ ਛੱਡ ਚੁੱਕੇ ਹਾਂ, ਉਹਦੇ ਤੋਂ ਅੱਗੇ ਲੰਘ ਕੇ ਸਪਟੰਬਰ ਤੱਕ ਪਹੁੰਚ ਚੁੱਕੇ ਹਾਂ, ਚਾਹੇ ਆਸਟ੍ਰੇਲੀਆ, ਚਾਹੇ ਕੈਨੇਡਾ, ਚਾਹੇ ਕੋਈ ਵੀ ਹੋਰ ਕੰਟਰੀ ਆ। ਇਨਫੈਕਟ US ਦੀ ਜੇ ਆਪਾਂ ਗੱਲ ਕਰ ਲਈਏ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਉਹਨਾਂ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਪਿੱਛੇ ਜਿਹੇ ਟਵੀਟ ਕੀਤਾ ਕਿ ਹਰ ਤਰ੍ਹਾਂ ਦੀ ਇਮੀਗ੍ਰੇਸ਼ਨ ਮੈਂ ਰੋਕ ਦਊਂਗਾ। ਉਹਦੇ 'ਚ ਕਈ ਰੀਜ਼ਨਸ ਹੋ ਸਕਦੇ ਨੇ ਕਿ ਕਿਉਂ ਰੋਕ ਦਊਂਗਾ। ਇੱਕ ਤਾਂ ਸਪਰੈਡ ਆਫ ਦਿਸ ਵਾਇਰਸ ਆ, ਦੂਸਰਾ ਜਿਹੜੇ ਜੌਬ ਬੇਸਿਸ 'ਤੇ ਬੰਦੇ ਉੱਥੇ ਜਾਂਦੇ ਆ ਜਿੱਦਾਂ H-1B ਵੀਜ਼ਾ, ਉਹਦੇ ਵਿੱਚ ਉਹਨਾਂ ਦੇ ਆਪਣੇ ਹੀ ਲੋਕ ਇੰਨੇ ਕੁ ਲੇ ਆਫ ਹੋ ਗਿਆ ਜਾਂ ਅਨਇੰਪਲੋਇਡ ਹੋ ਗਿਆ। ਮੈਂ ਰੀਸੈਂਟਲੀ ਪੜ੍ਹ ਰਿਹਾ ਸੀ ਸ਼ਾਇਦ ਉਹ ਫਿਗਰ 10 ਮਿਲੀਅਨ 'ਤੇ ਪਹੁੰਚ ਗਿਆ, ਅਨਇੰਪਲੋਇਮੈਂਟ ਰੇਸ਼ੋ ਜਿਹੜੀ ਹੈਗੀ ਆ 10 ਮਿਲੀਅਨ 'ਤੇ ਨੰਬਰ 'ਤੇ ਪਹੁੰਚ ਗਈ ਸ਼ਾਇਦ USA ਦੇ ਵਿੱਚ। ਅਤੇ ਉਹ 10 ਮਿਲੀਅਨ ਦੀ ਜੋਬਸ ਬੜੀਆਂ ਜ਼ਰੂਰੀ ਹੈ, ਅਤੇ ਇਸ ਕਰਕੇ ਉਹ ਸਾਰਾ ਪ੍ਰੋਸੈਸ ਪਹਿਲਾਂ ਠੀਕ ਕਰੂਗੇ, ਫਿਰ ਕਿਸੇ ਨੂੰ ਇਮੀਗ੍ਰੇਟ ਕਰਾਉਣ ਬਾਰੇ ਗੱਲ ਕਰੂਗੇ। ਯੂਨੀਵਰਸਿਟੀ ਆਫ ਕੁਈਨਜ਼ਲੈਂਡ ਦੀ ਫਿਲ ਕਰਨੀ ਚਾਹੀਦੀ ਹੈ ਜਾਂ ਵੇਟ ਕਰ ਲਾਂ? ਗੁਰਪ੍ਰੀਤ, ਆਫਰ ਲੈਟਰ ਲੈ ਲਾ, ਆਫਰ ਲੈਟਰ ਲੈਣ ਨੂੰ ਕੋਈ ਹਰਜ ਨਹੀਂ। ਕੱਲ੍ਹ ਨੂੰ ਜੇ ਇਨਟੇਕ ਅੱਗੇ ਜਾਂਦਾ ਉਸ ਇਨਟੇਕ ਦੇ ਨਾਲ ਤੇਰੀ ਆਫਰ ਲੈਟਰ ਵੀ ਆਟੋਮੈਟਿਕਲੀ ਡੈਫਰ ਹੋ ਜਾਏਗੀ। ਨਰਿੰਦਰ ਜੀ ਕਹਿ ਰਿਹਾ, ਸਰ ਤੁਸੀਂ ਟਰੱਕ ਡਰਾਈਵਰਾਂ ਲਈ ਵੀਡੀਓ ਬਣਾਈ ਸੀਗੀ ਅਤੇ ਵਰਕ ਪਰਮਿਟ ਦਾ ਕੀ ਹੈ? ਦੇਖੋ ਅੱਜ ਵੀ ਕੋਈ ਰੂਲਸ ਰੈਗੂਲੇਸ਼ਨਸ ਟਰੱਕ ਡਰਾਈਵਰੀ ਲਈ ਜਾਂ ਹੋਰ ਕਿਸੇ ਚੀਜ਼ ਲਈ ਚੇਂਜ ਨਹੀਂ ਹੋਏ, ਠੀਕ ਹੈ। ਸੋ ਜਿਹੜੇ ਰੂਲਸ ਰੈਗੂਲੇਸ਼ਨਸ ਨੇ ਉਹ ਸੇਮ ਨੇ, ਬਟ ਅਲਟੀਮੇਟਲੀ ਇੱਕ ਗੱਲ ਜਿਹੜੀ ਸੋਚਣ ਨੂੰ ਆਉਂਦੀ ਹੈ ਦਿਮਾਗ ਦੇ ਵਿੱਚ ਕਿ ਕੈਨੇਡਾ ਵਰਗੀ ਕੰਟਰੀ 'ਚ ਇੰਨੀ ਕੁ ਅਨਇੰਪਲੋਇਮੈਂਟ ਹੋ ਗਈ ਕਿ ਉਹ ਬਾਹਰੋਂ ਦੀ ਬੰਦਾ ਲੈ ਕੇ ਆਊਗੇ? ਟਰੈਕਿੰਗ ਇੰਡਸਟਰੀ ਇੱਦਾਂ ਦੀ ਇੰਡਸਟਰੀ ਸੀਗੀ ਜਿਹਦੇ ਵਿੱਚ ਬਹੁਤ ਲੋਡ ਹੈ ਉਹਨਾਂ ਨੂੰ, ਬਟ ਕਿਤੇ ਨਾ ਕਿਤੇ ਉਹ ਜਿਹੜੀ ਸਪਲਾਈ ਚੇਨ ਦਾ ਕੰਮ ਹੈ ਉਹ ਵੀ ਡਿਸਰਪਟ ਹੋਇਆ, ਉਹ ਵੀ ਬਹੁਤ ਸਾਰੀਆਂ ਚੀਜ਼ਾਂ ਰੁਕੀਆਂ। ਸੋ ਨਰਿੰਦਰ, ਕੋਸ਼ਿਸ਼ ਕਰੋ ਕਿ ਥੋੜ੍ਹੀ ਦੇਰ ਹਜੇ ਵੇਟ ਕਰ ਲਈਏ, ਵਰਲਡ ਥੋੜ੍ਹਾ ਜਿਹਾ ਨੋਰਮਲਸੀ ਵਾਲੇ ਪਾਸੇ ਜਾਏ, ਫਿਰ ਆਪਾਂ ਇਸ ਪਾਸੇ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਵਰਕ ਪਰਮਿਟ ਵਾਲੇ ਪਾਸੇ ਚੱਲੂਗੀ ਦੁਨੀਆ ਜਾਂ ਚੱਲੂਗਾ ਕੈਨੇਡਾ। ਸੋ ਨੇਹਾ ਰਾਜਨ ਜੀ ਕਹਿ ਰਹੇ ਆ ਕਿ ਹੈਵ ਯੂ ਅਪਲਾਈਡ ਮਾਈ ਆਫਰ? ਸੋ ਨੇਹਾ, ਪਲੀਜ਼ ਜਿਹੜੀ ਬ੍ਰਾਂਚ ਤੁਸੀਂ ਅਪਲਾਈ ਕੀਤਾ ਉਸ ਬ੍ਰਾਂਚ ਮੈਨੇਜਰ ਨੂੰ, ਰਮਨ ਨੂੰ, ਸੁਮਨ ਨੂੰ, ਜਗਦੀਪ ਨੂੰ, ਉਹਨਾਂ ਨੂੰ ਕਾਲ ਕਰੋ। ਦੇ ਕੈਨ ਗਿਵ ਯੂ ਬੈਟਰ ਆਈਡੀਆ ਕਿ ਕੀ ਤੁਹਾਡੀ ਆਫਰ ਲੈਟਰ ਅਪਲਾਈ ਹੋਈ ਹੈ, ਆ ਗਈ ਹੈ। ਮੈਕਸੀਮਮ ਆਫਰ ਲੈਟਰਸ ਅਸੀਂ ਆਲਰੇਡੀ ਸਾਰੀਆਂ ਵੈਸੇ ਅਪਲਾਈ ਕਰ ਚੁੱਕੇ ਹਾਂ ਜਨਰਲੀ, ਅਤੇ ਆਫਰ ਲੈਟਰਸ ਆ ਵੀ ਗਈਆਂ ਨੇ ਬਹੁਤ ਸਾਰੀਆਂ। ਸੋ ਕਿਹੜੀ ਕੰਟਰੀ ਦੀ, ਕਿੱਥੇ ਦੀ ਤੁਹਾਡੀ, ਕਿਹੜੀ ਯੂਨੀਵਰਸਿਟੀ ਦੀ ਆਫਰ ਲੈਟਰ ਹੈ, ਗਿਵ ਅ ਕਾਲ ਟੂ ਯੋਰ ਬ੍ਰਾਂਚ ਮੈਨੇਜਰ, ਦੇ ਵਿਲ ਟੈਲ ਯੂ। ਸੋ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦਾ ਜੀ। ਸਭ ਤੋਂ ਜ਼ਰੂਰੀ ਲਾਸਟ ਵਿੱਚ ਇੱਕ ਗੱਲ ਕਹਿਣੀ ਚਾਹੂੰਗਾ ਕਿ ਪਲੀਜ਼ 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 ਜੇ ਅਸੈਂਸ਼ੀਅਲ ਨਾ ਹੋਵੇ ਤਾਂ ਆਪਣੇ ਘਰਾਂ ਤੋਂ ਬਾਹਰ ਨਾ ਨਿਕਲੋ। ਆਪਣਾ ਖਿਆਲ ਰੱਖੋ, ਆਪਣੇ ਘਰਦਿਆਂ ਦਾ ਖਿਆਲ ਰੱਖੋ। ਜਿੰਨਾ ਤੁਸੀਂ ਘਰ ਰਹੋਗੇ ਓਨਾ ਇਸ ਸਪਰੈਡ ਨੂੰ ਰੋਕੋਗੇ, ਓਨੀ ਇਸ ਸਪਰੈਡ ਦੇ ਕੈਰੀਅਰ ਬਣਨ ਤੋਂ ਤੁਸੀਂ ਸਾਰੇ ਜਣੇ ਦੂਰ ਰਹੋਗੇ। ਸੋ ਥੈਂਕ ਯੂ ਵੈਰੀ ਮੱਚ ਜੀ, ਸਟੇ ਹੋਮ, ਸਟੇ ਸੇਫ, ਥੈਂਕ ਯੂ, ਸਤਿ ਸ਼੍ਰੀ ਅਕਾਲ।